बिस्मिल्लाह रहमान रहीम जी, अस्सलाम वालेकुम जी। की हाल चाल ने तुहाडे? उम्मीद करने जी तुसी सारे खैरियत नाल होवोगे, अल्लाह पाक तुहानू अपने समान च रखे। अच्छा जी, अज मैं चली सी बाजार ते लिहाजा डेरे ते, क्योंकि डेरे दी कुछ चीजां लैके आनियां सन। साडे कोल इत्थे कस्बा है किला दीदार सिंह, उत्थों इस तरह दा समान हर तरह दा मिल जांदा। ते उत्थों लै के असं डेरे दियां कुछ चीजां खराब हुई गईयां सन, खास करके ए बाल्टी एक ते लै के आनी है, क्योंकि ए भी ना तकरीबन खराब हो गई है, एडी कोई खास सही रही नहीं है। ते एक गड़ भी लै के आनी है, आ देखो खराब हो गई। मेरे सलाह कि जेहड़े अजकल पैमाने चले ने ना, वो लैके आइए, वो सब तो बेहतर है, क्योंकि दूध माप के देना होंगे। अदनान भाई, होर केड़ा समान आना वाला डेरे का, मैंने एक गुनाओ हजरा को लै जाने दी मोरक एदी एदी। हाँ अमज जी, दी। ठीक है ते ओ जामा दी लै जे जू ठीक दी, है, दो तीन हो गए ने। ते ओ गां दी भी, बल्कि ओ भी टूटी पई हो वेंदे नी भी, हाँ ओ भी चलो लै ठीक है, जे। तो दातरिया मैंने वेख के चेक करके भी दसो ने, नाल जेडी कोई दातरी आने वाली ले, भी लैके दातरी आइए। एक लै आया जे। एक हाँ दातरी लै आवा? अच्छा, ठीक है, कबूतरा की जाली जरूर लिया है जे। कबूतरा जाली जी मैं लै के आना, मैं ना कुछ नहीं ना, ना ना एक लै आया जे। कदी सोचा जी ना कबूतरा जाली मैं लै के आवा। चलो, ते वो मच्छरदानी है जेड़ा, वो मुंडे वास्ते चलो वो भी जेड़ा। लै आवांगे, लै आवांगे। अच्छा जी, असी आ गए इत्थे ना, ए दुकान जिहड़ी है ना, पूरा किले नहीं, असी जा के बड़े नहर दा पुल ओ रह गया, उस तो उरा ही है एक नवी दुकान बनी है, इहनू चेक करने आए इत्थे समान किवें मिलदा। वाह वाह, रात वास्ते उंज दे लोकां ने लुटमारी मचाई है, ये तां कुछ सस्ता नहीं देंदे। चलो इत्थे पता कर लेंगे, जालियां भी रखियां ने नाल, ये तो हरे तो भाई है भी। वाह समान तो वाह ही रखा है, ये जाली है भाई, की लैना जे? किसी सियाने बंदे नूं बुलाओ। वो मेरी दुकान है, तुहानू मैं सियाना नहीं लगदा तुहाडी दुकान भाई है? जी। मैं भाई चीजां वेखनियां पई, वेख ला जरा की कर रहा है इतने दिन है भाई, दसो की गल भाई, भाई मैनू। तेन तमीज नहीं है? मैं से समान लेना ही है, तक बोलना की वे भाई, बोले कि तुम दुकान चाहो, तुम कि चीज वहां लेनी, दसो तुम, मैं दसा मैं तुम आना। मैंने वेख तो लैन, तो मैं कि चीज लैनी है, मैंने एक बार वेख लैन, तो की लगता इतना। तुसी ना दसो, मैं तुहानू लै हुणे दस्सां, तुहानू मैं लै के तुहानू लग कल देना। भाई मैंने चंगी तरह दुकान वेख तो लैन देने, हार गई दुकान मेरी तुसी दुकान। किराए, दुकान तुसी किराए ते लैनी। किराए तो भाई दुकान नहीं लैनी, लेकिन चीजा भी देखनिया ने, इतना केड़ी आ शायद कदों बिक भी नहीं हुंदी सी, आ की करदे हो बातलां तो बगैर दसो, भाई, तेन तमीज नहीं, किवे खान नु फेना तू? दसो तुसी लैना की है। मेरे तकरीबन ना 30-40 डंगर ने, ठीक अच्छा है, ते मैं ये समझ लिया कि थोक दा गाहक आया, तो थोक दा गाहक नाल नहीं गल करी दी। अच्छा ਜਦੋਂ ਦੱਸੋ ਤੁਹਾਨੂੰ ਕੀ ਜੋ ਪਿੱਛੇ ਗੱਲਾਂ ਖਾੜੀਆਂ ਤੇ ਮਾਦਰ ਦੱਸੋ ਕੀ ਚਾਹੀਦਾ ਤੁਹਾਨੂੰ। ਮੈਨੂੰ ਨਾ ਮੋਰਕਾ ਚਾਹੀਦੀਆਂ ਨੇ। ਆ ਦੇਖੋ ਇਧਰ, ਇਹ ਸਾੜੀਆਂ ਨਾ ਤੁਸੀਂ ਸਿਰਫ ਕਲਰ ਪਸੰਦ ਕਰੋ, ਠੀਕ ਹੈ, ਗਾਵਾਂ ਮੱਝਾਂ ਨੂੰ ਪਾਈਆਂ ਇੰਨੀਆਂ ਕੁ ਵਧੀਆ ਲੱਗਦੀਆਂ, ਮੈਂ ਜਾਵਾਂ ਕਹਿ ਰਿਹਾ ਨੇ। ਮੇਰੇ 30-40 ਡੰਗਰ ਨੇ। ਹਾਂਜੀ, ਤੁਸੀਂ ਦੱਸੋ, ਦੇਖੋ ਪਸੰਦ ਇਹ ਕਰੋ ਕਿਹੜੀ ਚੰਗੀ ਮੋਰਕਾ, ਲੱਗੀ। ਇਹ ਵਾਲੀ ਠੀਕ ਹੈ? ਇਹ ਲਿਆ, ਇਹ ਵਾਲੀ ਆ ਪੀਲੇ ਰੰਗ, ਇਹ ਪੀਲਾ ਰੰਗ ਨਾ ਗਾਵਾਂ ਸ਼ਾਵਾਂ ਤੇ ਬੜਾ ਸੂਟ ਕਰਦਾ, ਬੜਾ ਵਧੀਆ ਲੱਗਦਾ, ਦੱਸੋ ਪਤਾ ਨਾ। ਭਾਈ ਤੂੰ ਨਾ ਦੱਸ ਇੰਨੀਆਂ ਠੀਕ ਗੱਲਾਂ, ਹੈ ਦੇਖੋ, ਮੇਰੀਆਂ ਗਾਵਾਂ ਨੇ ਮੈਨੂੰ ਪਤਾ ਕਿਹੜੇ ਰੰਗ ਸੂਟ ਕਰਦਾ, ਤੂੰ ਵਿੱਚ ਨਾ ਦੇਖੋ, ਤੂੰ ਇਹਨਾਂ ਨੇ ਲੋਹੇ ਦੇ ਲਾਏ ਨੇ, ਤੇ ਲੋਹੇ ਦੇ ਹੀ ਲਾਏ ਦੇ ਨੇ, ਹੋਰ ਕਿਹੜੇ ਲਾਏ ਦੇ ਨੇ ਭਾਈ? ਨਹੀਂ, ਕਈਆਂ ਦੇ ਨਹੀਂ ਹੁੰਦੇ, ਤੂੰ ਹੋਰ ਭਾਈ ਸ਼ਾਇਦ ਵੇਚਣੀ ਇਸ ਤੋਂ ਲੱਗਾ ਹੋਣੇ ਨੇ, ਇਹਨੇ ਦੇ ਪਰ ਇੰਦੀ ਤੁਸੀਂ ਦੱਸੋ, ਹੁੰਦੀ ਤੁਹਾਨੂੰ ਚਾਹੀਦੀ ਕਿਹੜੀਆਂ ਇਹ ਚਾਹੀਦੀਆਂ, ਹੋਰ ਲਾਵਾਂ? ਵਧੀਆ ਨਹੀਂ ਲੱਗਣ ਦੀਆਂ, ਚੱਲ ਭਾਈ ਦੱਸ ਦੇ ਕਿੰਨੇ ਦੀ ਹੋਣੀ, ਕਿ ਚਾਹੀਦੀ ਕਿਹੜੀਆਂ ਤੁਹਾਨੂੰ? ਮੋਰਕਾਂ ਭਾਈ ਮੈਨੂੰ ਚਾਹੀਦੀਆਂ ਨੇ ਇੱਕ, ਇੱਕ ਮੋਰਕਾਂ ਚਾਹੀਦੀਆਂ ਨੇ ਭਾਈ ਤੂੰ ਸ਼ਾਇਦ ਇਹ ਮੈਂ ਲੈਣੀ ਹੈ, ਤੇ ਮੈਂ ਆਖਿਆ ਜਿੰਨੀ ਮੈਨੂੰ ਜ਼ਰੂਰਤ ਹੈ ਮੈਂ ਉਨੀ ਲੈਣੀ, ਹੁਣ ਮੈਂ ਕਿ ਤੇਰੇ ਕੋਲ ਪੂਰਾ ਲੈ ਜਾਇਆ ਜਿਹੜਾ ਹੱਥ ਚ ਫੜਿਆ, ਬੜੀ ਥੋਕ ਦੀ ਗਾਹਕ ਆਈ ਹੈ ਇੱਕ ਭਾਈ ਮੋਰਕ ਤੇਰੂ ਕੀ ਲੈਣੀ। ਲੱਗੇ ਸੀ ਨਾ, ਮੈਂ ਆਖਿਆ ਮੇਰੇ 30-40 ਡੰਗਰ ਨੇ, ਅਗਰ ਤਮੀਜ਼ ਦੇ ਨਾਲ ਮੇਰੇ ਨਾਲ ਬੋਲ ਤੇ ਨਾਲ ਮੈਨੂੰ ਸ਼ਾਇਦ ਦੇਣ ਕੋਈ। ਮਾਈ ਪੁੱਤਰ ਨੇ ਕਿੱਡੇ ਕਿੱਡੇ ਦੇਣ ਵਾਲਾ ਮੋਰਕਾ, ਕਿਹਦੇ ਦੀ ਇੱਕ ਦੇਣੀ ਹੈ? 150 ਦੀ ਮੁਰਗ ਜੀ ਇੱਕ, ਭਾਈ ਐਡੀ ਮਹਿੰਗੀ ਲਈ ਬੈਸ ਹੈ ਨਹੀਂ ਕਰਨੀ, ਸਾਡਾ ਬਿਲਕੁਲ ਮੁਨਾਸਬ ਜਿਹਾ ਰੇਟ ਥੋਕ ਦੇ ਗਾਹ ਹੁੰਦੇ ਨਾ ਭਾਈ, ਤੂੰ ਕਿਵੇਂ ਖਾਣ ਨੂੰ ਪੈਣਾ ਜਿਵੇਂ ਘਰੋਂ ਤੈਨੂੰ ਕੁਛ ਐ ਨਹੀਂ ਮਿਲੀ, ਘਰ ਵਾਲਿਆਂ ਨਾਲ ਲੜਾਈ ਕਰਕੇ ਨਿਕਲਿਆ, ਲੜਾਈ ਨਹੀਂ ਮੈਂ ਬੀਬੀ ਕੀਤੀ, ਤੈਨੂੰ ਦੁਕਾਨਦਾਰੀ ਨਹੀਂ ਭਾਈ ਕਰਨੀ ਆਉਂਦੀ? ਆਉਂਦੀ ਦੁਕਾਨ ਮੈਂ ਸਾਰਾ ਕੁਝ ਐਵੇਂ ਬਣਾ ਕੇ ਬਹਿ ਗਿਆ, ਮੈਨੂੰ ਦੁਕਾਨਦਾਰੀ ਨਹੀਂ ਮੈਨੂੰ ਕਰਨੀ ਆਉਂਦੀ, ਐਵੇਂ ਬਣਾ ਕੇ ਬਹਿ ਗਿਆ, ਗੱਲ ਹੀ ਕਰਨ ਵਾਲੀ ਕੋਈ ਆ ਕੇ ਦੇ ਭਾਈਆ। ਐਨਕ ਕਿੰਨੇ ਦੀ ਐ ਵਾਲੀ ਬੀਬੀ? ਇਹ ਮੈਂ ਮੋਟਰਸਾਈਕਲ ਦੇ ਉੱਤੇ ਲਾ ਕੇ ਨਾ, ਠੀਕ ਹੈ, ਜਾਣਾ ਨਾ ਰਾਹ ਰਸਤੇ ਹੀ ਮੱਛਰ ਪੈਂਦਾ, ਤੇ ਨਾ ਵੀ ਲਾ ਜਾਏ ਠੀਕ ਭਾਈ, ਹੈ, ਤੇ ਫਿਰ ਕੀ ਫਰਕ ਪੈ ਜਾਏਗਾ, ਮਾਰ ਕਮਾਲ ਦੇ ਕਰਦੇ ਨੇ ਭਾਈ। ਤੂੰ ਮੈਨੂੰ ਮੋਰਕ ਦੇ, ਐਨਕ ਰਹਿਣਾ ਇਹ ਤਾਂ ਹਾਰਡਵੇਅਰ ਸਟੋਰ ਤੋਂ, ਤੇ 10 ਤਕਰੀਬਨ ਮੈਂ ਨੌਕਰ ਵੀ ਰੱਖੇ ਨੇ ਨਾਲ, ਗੱਲਾਂ ਹੀ ਤੇਰੀਆਂ ਸਾਹ ਲੈਂਦੀਆਂ, ਨਾਲ ਮੈਂ ਦਾਤਰੀਆਂ ਵੀ ਚੈੱਕ ਕਰਾ, ਦਾਤਰੀਆਂ ਸਾਡੇ ਕੋਲ ਬੜੀਆਂ ਵਧੀਆ ਜੇ, ਸਹੀ ਕੁਆਲਿਟੀ ਦੀਆਂ ਅੱਛੀਆਂ ਦਾਤਰੀਆਂ ਵਾਂ ਹੈ, ਦਾਤਰੀਆਂ ਦਾਤਰੀਆਂ ਕਿੱਧਰ ਰੱਖੀਆਂ ਨੇ ਉਧਰ ਯਾਰ? ਵਾਹ ਦੇ ਭਾਈ, ਉਹਨੇ ਇੱਥੇ ਕਿੰਨੀ ਕੁ ਦੇਰ ਲਾਣੀ ਹੈ, ਬਹੁਤ ਸਲੋ ਸਰਵਿਸ ਤੇਰੀ ਭਾਈ। ਆਹੋ
ਦਾਤਰੀ ਸਾਡੇ ਕੋਲ ਕੋਈ ਵੀ ਮਾੜੀ ਨਹੀਂ ਆ, ਦਾਤਰੀਆਂ ਸਾਰੀਆਂ ਚੰਗੀਆਂ ਵੀ ਦੇਖੋ ਇੱਧਰ ਠੀਕ ਹੈ, ਦਸ ਨੌਕਰ ਕਿੰਨੇ ਚਾਹੇ ਤੁਹਾਨੂੰ ਵੈਸੇ ਦਾਤਰੀਆਂ ਕੋਲ ਭਾਈ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਕਰੀਬਨ 10 ਨੌਕਰ ਰੱਖੇ, ਸਭ ਤੋਂ ਅੱਛੀ ਕੁਆਲਿਟੀ ਹੈ ਮੈਂ ਨਾ ਪੂਰਾ ਪੂਰਾ ਲੈ ਜਾਓ ਭਾਈ, ਇਹਨਾਂ ਤੋਂ ਕਦੀ ਘੱਟਾ ਵੀ ਝਾੜ ਲਿਆ ਕਰ, ਇਹ ਸਭ ਤੋਂ ਅੱਛੀ ਪਾਕਿਸਤਾਨ ਵਿੱਚ ਸੋਚੀ ਦਾਦਰੀ ਹੋਰ ਨਹੀਂ ਆ। ਅੱਛਾ ਇਹ ਵਾਢੀ ਵਾਸਤੇ ਇਸਤੇਮਾਲ ਹੁੰਦੀ ਹੈ, ਪੱਠੇ ਵੱਢਣ ਵਾਸਤੇ, ਅਗਰ ਤੁਸੀਂ ਵਾਢੀ ਹੋਗਾ ਤਾਂ ਵੀ ਤਿੰਨ ਚਾਰ ਭਾਈ ਤੂੰ ਨਾ ਦੱਸ, ਮੈਨੂੰ ਪਤਾ ਦਾਤਰੀਆਂ ਨਾਲ ਵਾਢੀ ਵੀ ਕਰੀਦੀ ਹੈ ਤੇ ਪੱਠੇ ਵੀ ਵੱਢੀ ਦੇ ਨੇ, ਸਾਰੀਆਂ ਦਾਤਰੀਆਂ ਵਾਢੀਆਂ ਨਹੀਂ ਹੁੰਦੀਆਂ। ਅੱਛਾ ਇਹ ਖਾਸ ਲੋਹਾ ਹੁੰਦਾ ਨਾ, ਖਾਸ ਪਤਾ ਪਤਾ ਭਾਈ ਪਤਾ ਮੈਨੂੰ ਦਾਤਰੀਆਂ ਦੇ ਕਿੰਨੇ ਦੇ ਨਹੀਂ, ਦਾਤਰੀ ਤੁਹਾਨੂੰ 400 ਰੁਪਏ ਦੀ ਮਿਲ ਜਾਏਗੀ, 400 ਰੁਪਏ ਦੀ ਦਾਤਰੀ, 400 ਦੀ ਉਹ ਵੀ ਅਗਰ ਤੁਸੀਂ ਤੁਸੀਂ ਕਿਉਂਕਿ ਥੋਕ ਦੇ ਗਾਹਕ ਨਾ, ਵੈਸੇ ਤੁਹਾਨੂੰ ਦਾਤਰੀ ਚਾਹੀਦੀ ਕਿੰਨੀਆਂ ਨੇ? ਇੰਨੀ ਮਹਿੰਗੀ ਦਾਤਰੀਆਂ ਮੈਨੂੰ ਤਕਰੀਬਨ ਚਾਹੀਦੀਆਂ ਨੇ 21 ਭਾਈ, ਵੇਂਦਾ ਕਿੰਨੇ ਜਿੰਨੀ ਸ਼ਾਇਦ ਚਾਹੀਦੀ ਉਨੀ ਦੇ ਨੇ ਕੱਢ ਕੇ, ਹੋਰ ਮੈਂ ਤੇਰੇ ਕੋਲ ਸਾਰੀਆਂ ਲੈ ਜਾਂ ਦਾਤਰੀਆਂ, ਇੱਕ ਚਾਹੀਦੀ ਵੱਡੀ ਆਈ ਥੋਕ ਦੀ ਗਾਹਕ ਕਿਧਰੇ, ਇੱਕ ਦਾਤਰੀ ਚਾਹੀਦੀ ਹੈ ਥੋਕ ਦੇ ਲੜ ਕੇ ਆਈ ਹੈ, ਇਹਨਾਂ ਦੋਵਾਂ ਚ ਪਸੰਦ ਕਰ ਲਓ ਕਿਹੜੀ ਚਾਹੀਦੀ ਹੈ ਭਾਈ। ਇਹ ਦਾਤਰੀ ਮੈਂ ਉਹੀ ਲੈ ਕੇ ਜਾਣੀ, ਇਹ ਭੈੜੀਆਂ ਜੀ ਦਾਤਰੀਆਂ ਕੱਢ ਕੇ ਬੰਦੇ ਲੋ, ਅਸੀਂ ਥੋਕ ਦੇ ਹਿਸਾਬ ਨਾਲ ਦੇਖਣਾ, ਆਪਣੇ ਵਰਗੀਆਂ ਦਾਤਰੀਆਂ ਮਹਾਂਦਾ ਭਾਈ ਜਾ ਕੇ ਚਾਦੀ ਛਾ ਦਿਖਾ, ਤੈਨੂੰ ਦੁਕਾਨਦਾਰ ਹੀ ਨਹੀਂ ਕਰਨੀ ਆਉਂਦੀ, ਇਹ ਦਾਤਰੀ ਨਹੀਂ ਖੜਦੇ ਸਰ ਦੇਖੋ, ਨਹੀਂ ਭਾਈ ਆਹ ਦਾਤਰੀ ਨਹੀਂ ਸਹੀ, ਆਈ ਨਹੀਂ ਇਹਨਾਂ ਦਾ ਸਹੀ, ਇੱਥੇ ਟੁੱਟ ਜਾਣੇ, ਇੱਥੇ ਚਲੇ ਜਾਣੀਆਂ ਦਾਤਰੀਆਂ, ਚੱਜ ਦੀ ਦਾਤਰੀ ਦਿਖਾ, ਤੁਹਾਡੇ ਕੋਲ ਪੈਮਾਨੇ ਹੈ ਦੁੱਧ ਵਾਲੇ, ਦੁੱਧ ਵਾਲੇ ਜਿਹੜਾ ਦੁੱਧ ਨਾਪੀ ਦਾ ਜਿਹਨਾਂ ਨਾਲ, ਮੋਹਰਕ ਤੇ ਦਾਤਰੀ ਵਾਲੀ ਗੱਲ ਕਰੋ, ਲੈਣੀ ਨਹੀਂ ਲੈਣੀ, ਆਹੋ ਭਾਈ ਲੈਣੀ ਆਖਿਆ, ਇੱਕ ਮੋਹਰਕ ਕੱਢ ਦੇ ਇੱਕ ਦਾਤਰੀ ਕੱਢ ਦੇ, ਚੱਲ ਇਹਨਾਂ ਨੂੰ ਵੀ ਪਈਆਂ ਰਹਿਣ ਦੇ ਨਾਲ, ਮੈਨੂੰ ਉਹ ਚੱਕ ਕਰਾ ਦੇਣੇ ਪੈਮਾਨਾ ਦੁੱਧ ਵਾਲੇ, ਅੱਛਾ ਨਾਲ ਭਾਈ ਇਹਨਾਂ ਨੂੰ ਸਟੀਲ ਦੀ ਬਾਲਟੀ ਵੀ ਚੱਕ ਕਰਾ ਦੇ, ਸਟੀਲ ਦੇ ਦੁੱਧ ਵਾਸਤੇ ਸਿਲਵਰ ਦੀ ਸਟੀਲ ਦੀ ਬਾਲਟੀ, ਪਲਾਸ ਕਿੱਥੇ ਪਲਾਸ, ਆ ਭਾਵੀ ਯਾਰ ਪਲਾਸ ਨਹੀਂ ਜਾਂਦੇ ਹੁੰਦੇ, ਕਿੱਧਰ ਪਲਾਸ, ਉਹ ਪਤਾ ਸਾਰਾ ਪਤਾ ਹੈ ਸਾਰਾ, ਦਿਮਾਗ ਹੀ ਦੀਦੀ ਅੱਗੇ ਪਿੱਛੇ ਕਰ ਦਿੱਤਾ ਜੀ, ਹੈਲੋ ਕਿਉਂ ਭਾਈ ਪਹਿਲਾਂ ਤੇਰਾ ਦਿਮਾਗ ਕਿਹੜਾ ਖਟਕਾਉਂਦੇ ਸੀ, ਜਦੋਂ ਮੈਂ ਆਈ ਹਾਂ ਦੁਕਾਨ ਚ ਉਹਦੀ ਪਤਾ ਲੱਗ ਗਿਆ ਸੀ, ਅੱਛਾ 500 ਥੱਲੇ ਬਾਲਟੀ ਨਹੀਂ ਦੇਣੀ ਆ ਭਾਈ, ਇਹ ਬਾਲਟੀ ਰੱਖੀ ਹੈ, ਆ ਵੇਖੋ ਖੜਕਾ ਵੀ ਚੈੱਕ ਕਰੋ ਬਾਲਟੀ, ਆਲਾ ਕੁਆਲਿਟੀ ਦੀ ਬਾਲਟੀ ਭਾਈ, ਮੈਂ ਤੈਨੂੰ ਕਿਹਾ ਕਿ 30-40 ਮੇਰੀਆਂ ਮੱਝਾਂ ਤਕਰੀਬਨ ਘੋੜੇ ਘੋੜੀਆਂ ਪਾ ਪੂ ਕੇ ਨਾ ਭਾਈ ਡੰਗਰਾਂ ਦੇ ਵਿੱਚ, ਤਕਰੀਬਨ 60-70 ਮੇਰੇ ਡੰਗਰ ਬਣ ਜਾਂਦੇ, ਕਿੰਨੀ ਜਗ੍ਹਾ ਚਾਹੀਦੀ ਬਾਲਟੀ ਕੋਲ, ਕਿੰਨੀਆਂ ਚਾਹੀਦੀਆਂ ਭਾਈ, ਇੱਕ ਹੀ ਬਾਲਟੀ ਚਾਹੀਦੀ, 60-70 ਵੀ ਡੰਗਰ ਦੇ ਸਾਰੇ ਇੱਕੋ ਬਾਲਟੀ ਪਾਣੀ ਦੇ ਨੇ ਭਾਈ, ਵਾਰੀ ਵਾਰੀ ਚੋਈ ਦੇ ਨੇ, ਕੋਈ ਮੋਰਗ ਨਾਲ ਉਹਨਾਂ ਨੂੰ ਬੰਨ ਦਿਓ ਭਾਈ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਭਾਈ, ਇੰਨੀਆਂ ਗੱਲਾਂ ਨਾ ਕਰ, ਡੰਗਰਾਂ ਨੂੰ ਚਰਾਉਣ ਵਾਸਤੇ ਵੀ ਲੈ ਕੇ ਜਾਣਾ ਹੁੰਦਾ ਨਾ, ਹਰ ਟਾਈਮ ਬੰਨੀ ਥੋੜੀ ਰੱਖੀ ਦੇ ਨੇ, ਉਹ ਕੀ ਡੰਗਰ ਚੋਖਾ ਤੰਗ ਕਰੇ ਤੈਨੂੰ, ਚਲੋ ਮੋਰਗ ਮੁਰਗ ਪਾ ਕੇ ਬੰਨ ਦੇਈਦਾ, ਤਾਂ ਹੋਰ ਕੀ ਚਾਹੀਦਾ ਦੱਸੋ, ਹੋਰ ਭਾਈ ਤੈਨੂੰ ਮੈਂ ਕਿਹਾ ਦੁੱਧ ਵਾਲਾ ਉਹ ਜਿਹੜਾ ਹੁੰਦਾ ਪੈਮਾਨਾ ਜਿਹਾ ਨਾਪ ਕੇ ਦੁੱਧ ਦੇਈਦਾ, ਉਹਦੇ ਨਾਲ ਦੁੱਧ ਵਾਲਾ ਪੈਮਾਨਾ ਇੱਕ ਮੈਂ ਰੱਖਿਆ ਸੀ, ਤਵੇ ਵੀ ਹਨ ਸਾਡੇ ਕੋਲ, ਛਾਨਣੀਆਂ ਵੀ ਹੈ ਨੇ, ਕੁਛ ਹੈ ਚਾਹੀਦੀ ਹੋਵੇ, ਠੀਕ ਹੈ ਫਿਲਹਾਲ ਤੇ ਭਾਈ ਮੈਂ ਡੇਰੇ ਵਾਸਤੇ ਸਮਾਨ ਲੈਣ ਆਈ ਹਾਂ, ਘਰ ਵਾਸਤੇ ਨਹੀਂ, ਅੱਛਾ ਪੈਮਾਨਾ, ਦੁਨੀਆਂ ਜਾਣਦਾ ਸਭ ਤੋਂ ਭੈੜਾ ਪੈਮਾਨਾ ਲਿਆ ਕੇ ਭਾਈ ਤੂੰ ਮੈਨੂੰ ਦਿਖਾ ਦਾ ਵਿੱਚ, ਦੇਖੋ ਕਿੰਨੇ ਚਿੱਬ ਪਏ ਹੋਏ, ਦਿਮਾਗ ਦਾ ਘੱਟਾ ਝੜਨ ਵਾਲਾ ਤੁਹਾਡਾ, ਦੁਕਾਨ ਦੀ ਕੀ ਕਰਨਾ, ਮੈਂ ਆਪਣੇ ਬੱਚਿਆਂ ਦਾ ਪਿਆਰ ਕਰਨਾ, ਜ਼ਿਆਦਾ ਗੱਲਾਂ ਕਰਨ ਦੀ ਲੋੜ ਨੀ ਆ, ਲੱਗਦਾ ਤੇ ਇੰਜ ਕੇ ਅੱਲਾ ਮਾਫੀ ਦੀ ਦੁਕਾਨ ਕੁਛ ਚੁੱਕੀ ਪਿਆਰੀ ਭਾਈ, ਤੇ ਭਾਈ ਕੀ ਰੱਖੀ ਆ, ਮੈਂ ਸਹੀ ਦੱਸਾਂ ਚਿੱਕੀ ਹੈ, ਚਿੱਕੀ ਚਿੱਕੀ ਨਾ ਕੰਮ ਆਉਂਦੀ ਹੈ, ਜਿਹੜਾ ਨਾ ਜਾ ਵੀ ਖਾਂਦੇ ਕਿਤੇ ਮਿੱਟੀ ਮੁੱਟੀ, ਇਹ ਉਹਨਾਂ ਦੇ ਕੰਮ ਆਉਂਦੀ, ਉਹਨਾਂ ਦਾ ਮੂੰਹ ਤੇ ਚਾਰ ਇੱਕ ਭਾਈ ਤੂੰ ਵੀ ਪਾ ਲਿਆ ਕਰ, ਇਹ ਬੀਬੀ ਜਿਹੜੀ ਜਿਹੜੀਆਂ ਜਨਾਨੀਆਂ ਚੋਖੀ ਬਹਿਸ ਕਰ ਰਹੀ ਨਾ, ਉਹਨਾਂ ਦੇ ਬੰਦੇ ਵੀ ਸਾਡੇ ਕੋਲ ਤੁਹਾਡੇ ਵਰਗੀ ਜਨਾਨੀਆਂ ਦੇ, ਉਹ ਫਿਰ ਮੂੰਹ ਤੇ ਨੂੰ ਚਾੜ ਦੇਣੇ ਸੀਗੀ ਭਾਈ, ਤੈਨੂੰ ਤਮੀਜ਼ ਨਹੀਂ ਹੈ ਸ਼ਾਇਦ, ਨਹੀਂ ਹੈ ਕਿ ਤੇ ਅੱਗੋਂ ਮੈਨੂੰ ਤਫਸੀਲਾਂ ਸੁਣਾਉਣਾ ਹੈ, ਤਮੀਜ਼ ਨਾਮ ਦੀ ਸ਼ਾਇਦ ਨਹੀਂ ਹੈ, ਨਹੀਂ ਉਹ ਭਾਈ ਇਹ ਜਿਹੜਾ ਸਮਾਨ ਦਿਖਾਇਆ ਸਾਰਾ ਕੱਢ ਕੇ ਤੇ ਇੱਕ ਸਮਾਨ ਨਹੀਂ ਦਿੱਤਾ ਮੈਨੂੰ, ਆ ਵੇਖੋ ਇਧਰ ਸਾਰਾ ਵੀ ਸਿਲੈਕਟ ਕਰੋ, ਜਿਹੜਾ ਮੈਂ ਕਹਿੰਦਾ ਉਹ ਮੋਰ ਕੱਢ ਦੇ, ਆ ਵਾਲੀ ਮੋਰ ਕੱਢ ਦੇ, ਇਹ ਵਾਲੀ ਮੋਰ ਇੱਕ ਭਈਆ ਮੋਬਾਈਲ ਵੀ ਵੇਚ ਦਿਓ, ਬੀਬੀ ਕਿਹੜੇ ਮੋਬਾਈਲ ਵਾਲੇ ਸੈਂਟਰ ਤੇ ਆ ਗਈ, ਇਹ ਹਾਰਡਵੇਅਰ ਦੀ ਦੁਕਾਨ ਹੈ, ਐਵੇਂ ਸਾਨੂੰ ਸਿਆਪਾ ਪਾਤਾ ਆ ਕੇ, ਠੀਕ ਹੈ ਭਈਆ ਇੱਥੇ ਤੇ ਇੰਜੀ ਰੱਖੇ ਨੇ ਜਿਵੇਂ ਵੇਚਣਾ ਸ ਰੱਖੇ, ਉਹ ਬੀਬੀ ਹਰੇ ਤੇਰਾ ਬੰਦਾ ਤੇ ਨਾ ਕਿਵੇਂ ਗੁਜ਼ਾਰਾ ਕਰਦਾ, ਜੀ ਮੈਨੂੰ ਕੁਛ ਕਿਹਾ ਨਹੀਂ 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 ਤੁਹਾਨੂੰ ਨਹੀਂ ਕੁਛ ਕਿਹਾ, ਇਹ ਮੋੜੋ ਦੇਖੋ, ਇਹ 150 ਤੋਂ ਘੱਟ ਨਹੀਂ ਹੋਣੀ, ਫਿਰ ਮੈਂ ਕਿਹਾ ਦੱਸਿਆ ਨਹੀਂ, ਠੀਕ ਹੈ ਭਾਈ 50 ਰੁਪਏ ਦੀ ਮੋਹਰਕ ਅੱਗੇ ਵੀ ਇੰਨੇ ਦੀ ਲਿਆ ਕੇ ਜਾਈਏ, ਤੁਸੀਂ ਲੋਕਾਂ ਲੁੱਟ ਮਾਰ ਮਚਾਈ, ਇਹ ਦਾਤਰੀ ਤੁਹਾਡੀ, ਠੀਕ ਹੈ ਫੜੋ, ਇਹ 50 ਤੇ 150 ਹੋ ਗਿਆ, ਦੂੰ ਦਾ ਦਾਤਰੀ 400 ਦੀ ਹੈ, ਕਿੱਥੇ 400 ਦੀ ਭਾਈ, ਆਧੇ ਦੰਦੇ ਦੇ ਵਿੱਚੋਂ ਦੇਖ ਲਾ ਉਹਦੇ ਕਿਵੇਂ ਦੇ ਖਰਾਬ ਹੋਏ, ਭਾਈ ਪੂਰੇ ਵਾਲੇ ਦੰਦੇ ਨਾਲ ਲੈ ਲਓ, ਆਹੀ ਜਿਹੜੇ ਥੋਕ ਰੇਟ ਤੇ 50 ਦੀ ਆ ਜਾਏਗੀ, ਚਲੋ
ਦਾਤਰੀ ਵੇਖੋ ਸੀ ਜੀ ਕੁਆਲਿਟੀ ਦਾਤਰੀ ਚੈੱਕ ਕਰੋ ਇੱਕ ਵਾਰੀ ਬਸ 10 ਰੁਪਏ ਵੱਧ ਗਏ ਕਿਉਂਕਿ ਉਹਦੇ 10 ਹੀ ਦੰਦੇ ਤਾਂ ਟੁੱਟੇ ਹੋਏ ਸੀ ਉਹ ਇਸ ਦਾਤਰੀ ਦੇ ਪੂਰੇ ਹੋ ਗਏ ਬੀਬੀ ਤੁਹਾਡੀ ਮਿਹਰਬਾਨੀ ਹੈ ਐਵੇਂ ਬਿਲਾ ਵਜਾ ਬਹਿ ਸਕੋ ਠੀਕ ਹੈ ਤੁਸੀਂ ਇਹ ਫੜੋ ਭਾਈ ਪਾਦੇ ਜੇਬਾ ਤਮੀਜ਼ ਨਹੀਂ ਪਾਈ ਜਾਂਦੀ ਕਿਵੇਂ ਭਾਣਾ ਫੜਾਈ ਦੇ ਛਾਪਰ ਨਹੀਂ ਆਇਆ ਛਾਪਰ ਚ ਪਾਗ ਫੜਾਇਆ ਕਿਵੇਂ ਸਮਾਨ ਫੜਾਉਂਦਾ ਪਹਿਲਾਂ ਦੁਕਾਨਦਾਰੀ ਕਰਨੀ ਤੇ ਸਿੱਖ ਲੈ ਸਿੱਖਾਂ ਇਹ ਹੁਣ ਜੇਬਲਾ ਕੌਣ ਲੈਣਾ ਮੇਰੇ ਕੋਲ ਜੇਬਲਾ ਨਹੀਂ ਕਾਊਂਟਰ ਦੇ ਕਿੱਥੇ ਵੜ ਜਾਂਦੇ ਤੁਸੀਂ ਭਾਈ ਚੈੱਕ ਕਰਨੀ ਹੈ ਇੱਥੇ ਕੋਈ ਸ਼ੈ ਨਾ ਮਸ਼ਕੂਕ ਜਾਂ ਭਾਈ ਲਾ ਇੱਧਰ ਆ ਭਾਈ ਮਸ਼ਕੂਕ ਭਜਿਆ ਭਾਈ ਲਾ ਨਾ ਤਾਂ ਕਾਊਂਟਰ ਤੇ ਵੀ ਵੜੀ ਜਾਂਦੀ ਉੱਥੇ ਭਾਈ ਵਾਲੀ ਪਾਈ ਹੈ ਦੁਕਾਨ ਦਾ ਮੇਰੇ ਕਿੰਨੇ ਸ਼ਾਇਦ ਮੇਰੀ ਮਰਜ਼ੀ ਜਿੱਧਰ ਮਰਜ਼ੀ ਮੈਂ ਫਿਰਾਂ ਟੁਰਾਂ ਮੈਂ ਕਿਹੜਾ ਕੋਈ ਸ਼ਾਇਦ ਚੋਰ ਨਹੀਂ ਨਜ਼ਰ ਆਣੀ ਮੈਂ ਸ਼ਕਲੋਂ ਆ ਫੜੋ ਤੁਹਾਡਾ ਪੈਮਾਨਾ ਠੀਕ ਹੈ ਛਾਪਰ ਚ ਭਾਈ ਪਾ ਕੇ ਦੇ ਅਮਾਨ ਕੀ ਭਾਲਾ ਆ ਆ ਵਾਲਾ ਆ ਚਾਹੀਦੀ ਸੀ ਕੀ ਮੂੰਹ ਤੇ ਚੜਨਾ ਸੀ ਭਾਈ ਇੱਕ ਛਿੱਕੀ ਆਪਣੇ ਮੂੰਹ ਤੇ ਚੜਾ ਲੈ ਮੈਨੂੰ ਗੱਲਾਂ ਕਰਾਉਣੇ ਦਾ ਮਰੀਜ਼ ਲੱਗਦਾ ਹਾਂ ਬਸ ਅਜੇ ਚੀਜ਼ ਲਈ ਕੋ ਨਹੀਂ ਤੇ ਬੈਸ ਪਹਿਲੀ ਨਾਲ ਮੈਂ ਦੁਕਾਨ ਚ ਜੇ ਕੋਈ ਗਾਹਕ ਆਵੇ ਉਹਨੂੰ ਬਹਿਣ ਦਾ ਨਹੀਂ ਆਂਦਾ ਤੁਸੀਂ ਬੀਬੀ ਖਲੋਗੇ ਗੱਲਾਂ ਦੇ ਬਾਰੇ ਨਹੀਂ ਹੁੰਦੀ ਠੀਕ ਹੈ ਤੇ ਬਾਹਰ ਦੇ ਤੇ ਅਸੀਂ ਆਪ ਨਾ ਸੀ ਭਾਈ ਜੇ ਤੂੰ ਨਹੀਂ ਸਮਾਨ ਦੇਣਾ ਨਾ ਦੇ ਐਂ ਜੀ ਅੱਕਿਆ ਕਿਉਂ ਬੋਲਣਾ ਜਦੋਂ ਤੇ ਆਏ ਆ ਉਹਦੇ ਤੇ ਤੂੰ ਅੱਕਿਆ ਅੱਕਿਆ ਬੋਲਣਾ ਭਾਈ ਤੈਨੂੰ ਦੁਕਾਨਦਾਰੀ ਤਾਂ ਕਰਨੀ ਆਉਂਦੀ ਕੋਈ ਨਹੀਂ ਪਾ ਇਹ ਤੁਹਾਡਾ ਸਮਾਨ ਹੋ ਗਿਆ ਹੋਰ ਕੀ ਲਾਣੇ ਦੱਸੋ ਦੇਖੋ ਛਾਪਰ ਦੀ ਨਾ ਛਾਪਰ ਦੀ ਤੁਹਾਨੂੰ ਲੋੜ ਹੀ ਕੋਈ ਨਹੀਂ ਦੀ ਇਹ ਦੇਖੋ ਇਹ ਤੇ ਰੱਖਿਆ ਤੁਹਾਨੂੰ ਠੀਕ ਹੈ ਐਂ ਜੀ ਤੁਹਾਨੂੰ ਰੱਖੀ ਨਹੀਂ ਭਾਈ ਮੈਂ ਛਾਪਰ 'ਚ ਹੀ ਲੈ ਕੇ ਜਾਣਾ ਸਮਾਨ ਛਾਪਰ ਉਹ ਨਾ ਕਿਹੜਾ ਐਡਾ ਵੱਡਾ ਬਾਲਟੀ ਦਾ ਛਾਪਰ ਹੁੰਦਾ ਸੀ ਭਾਈ ਨਹੀਂ ਐ ਸਮਾਨ ਰੱਖ ਲੈ ਛਾਪਰ ਹੈਗਾ ਤਾਂ ਲੈ ਜਾਾਂਗੇ ਮੈਂ ਸਹੀ ਦੁਕਾਨ ਸਮਝ ਕੇ ਬੜੀ ਜੀ ਐਡਾ ਛਾਪਰ ਕੋ ਨਹੀਂ ਆਇਆ ਇਹਦੀ ਪੈਸੇ ਦਿਓ ਸਾਰੇ ਐ ਲੋ ਸਾਰੇ ਛਾਪਰ ਕਰੋ ਜਾਨ ਛੱਡੋ ਸਭ ਦਿਓ ਭਾਈ ਮੈਂ ਇਹਨੇ ਛਾਪਰ ਸਿੱਚੇ ਮਾਰਨੇ ਨੇ ਨਾ ਤਾਂ ਮੈਂ ਬਕਰਾਈ ਦਾ ਗੋਸ਼ਟ ਪਾ ਕੇ ਰੱਖਣਾ ਨਾ ਮੈਨੂੰ ਛਾਪਰ 'ਚ ਮੇਰੇ ਸਮਾਨ ਪਾ ਕੇ ਦੇ ਅੱਛਾ ਭਾਈ ਤੁਹਾਡੇ ਕੋਲ ਬੇਲਚੇ ਵੀ ਆ ਬੇਲਚੇ ਗੱਲਾਂ ਨਾ ਗੱਲਾਂ ਤੋਂ ਲੱਗਦਾ ਕਿ ਤੁਹਾਡੇ ਕੋਲ ਹਾਰਡਵੇਅਰ ਦਾ ਕਿਹੜਾ ਕਿਹੜਾ ਸਮਾਨ ਹੈ ਭਾਈ ਨਜ਼ਰ ਨਹੀਂ ਹਾਰਡਵੇਅਰ ਦੇ ਕਿਹੜਾ ਸਮਾਨ ਹੈ ਇੱਥੇ ਕੱਪੜੇ ਲਾਵਾਂ ਮੈਂ ਜੁੱਤੀਆਂ ਰੱਖਾਂ ਮੈਂ ਤੇ ਹਾਰਡਵੇਅਰ ਦਾ ਸਮਾਨ ਭਾਈ ਕਿਵੇਂ ਬੋਲ ਲੈ ਕਿਆ ਇੰਜ ਜਿਵੇਂ ਕੋਈ ਜਨਾਨੀ ਨੇ ਫੋਟੋ ਤੇ ਕੱਢਿਆ ਹੁੰਦਾ ਹਾਰਡਵੇਅਰ ਦਾ ਸਮਾਨ ਆ ਥੋੜੇ ਆ ਨੇ ਸਿਰੇ 'ਚ ਮਾਰ ਕੇ ਤੁਹਾਡੇ ਵਰਗੇ ਦੇ ਨਾਲ ਨਾ ਅਕਲ ਬਿਨਾਂ ਟਿਕਾਣੇ ਨਹੀਂ ਆਏ ਕੀ ਕਹਿੰਦਾ ਨਹੀਂ ਨਹੀਂ ਕੁਝ ਨਹੀਂ ਕਹਿੰਦਾ ਦੱਸੋ ਤੁਹਾਨੂੰ ਬੇਲਚੇ ਵੀ ਆ ਨੇ ਹੋਰ ਕਿਹੜਾ ਕਿਹੜਾ ਸਮਾਨ ਭਾਈ ਪਹਿਲਾਂ ਦੱਸ ਤੇ ਦੇ ਮੈਂ ਬੇਲਚੇ ਦਾ ਦੁਹਾਨਾ ਬੇਲਚੇ ਅੱਛਾ ਵਧਾ ਵਧੀਆ ਕੁਆਲਿਟੀ ਦੇ ਭਾਈ ਵਧੀਆ ਦੇ ਅੱਗੇ ਸੀਜ਼ਨ ਆ ਗਿਆ ਤਰੰਗਲੀ ਜੇ ਜੀ ਹਾਂ ਤੂੜੀ ਆਸਤੇ ਚਾਹੀਦੀ ਸਾਨੂੰ ਤਰੰਗਲੀ ਆ ਵੇਖੋ ਇਹ ਵੇਖੋ ਇਹ ਨਾ ਇਹ ਜਨਾਬ ਨਾ ਇਹ ਵੇਖੋ ਅੱਛੇ ਵਾਲੇ ਬੇਲਚੇ ਨੇ ਇਹ ਉਹੀ ਬੇਲਚੇ ਜਿਨ੍ਹਾਂ ਨੇ ਪਠਾਨ 20 ਰੁਪਏ ਲੈ ਕੇ 20 ਫੁੱਟ ਡੂੰਗਾ ਟੋਇਆ ਨਹੀਂ ਕਰਦੇ ਇਹੋ ਜੇ ਵੇਖੋ ਇਹ ਉਹਦਾ ਫੈਸਲਾ ਛੋਟਾ ਭਾਈ ਤੁਹਾਡੇ ਚ ਤੇ ਕੋਈ ਫਰਕ ਨਹੀਂ ਦਿਸਦਾ ਪਿਆ ਮੈਨੂੰ ਹਾਂ ਬੇਲਚਾ ਮੈਂ ਭਾਈ ਨਾ ਕਰੋ ਕਿ ਆਪ ਹੀ ਆਖੀ ਜਾਣਾ ਪਿਆ ਇਹ ਕੁਆਲਿਟੀ ਨੇ ਤਰੰਗਲੀ ਤੁਸੀਂ ਅੱਜ ਤੱਕ ਕਿਤੇ ਨਹੀਂ ਵੇਖੀ ਹੋਣੀ ਅਗਰ ਜੇ ਜ਼ਿੰਮੇਦਾਰ ਹੋ ਤੁਹਾਨੂੰ ਪਤਾ ਹੋਣਾ ਸਰ ਦੇਖੋ ਜਰਾ ਦੇਖੋ ਬਿਲਕੁਲ ਮੈਚ ਨਹੀਂ ਕਰਦੀ ਤੁਹਾਡੇ ਮੂੰਹ ਦੇ ਨਾਲ ਉੱਕਾ ਭਾਈ ਤੈਨੂੰ ਤਮੀਜ਼ ਨਹੀਂ ਸ਼ਾਮਾ ਦੇਣ ਦੀ ਮੈਚਿੰਗ ਵੀ ਨਹੀਂ ਕਰਨੀ ਆਦੀ ਕਿਹੜੀ ਸ਼ਾਮਾ ਮੈਚਿੰਗ ਕਰਨੀ ਕਿਹੜੀ ਨਾਲ ਨਹੀਂ ਚਲੋ ਵੈਸੇ ਦੁਕਾਨਦਾਰੀ ਤੂੰ ਸਿੱਖੀ ਕਿੱਥੋਂ ਭਾਈ ਭਾਈ ਅਸੀਂ ਪਿਓ ਦਾਦਿਆਂ ਨੂੰ ਦੁਕਾਨਦਾਰ ਬਿਜ਼ਨਸ ਕਰਦੇ ਆ ਉਹ ਤਾਂ ਮੈਨੂੰ ਲੱਗ ਰਿਹਾ ਪਤਾ ਵੈਸੇ ਹੀ ਭਾਈ ਇਹ ਵੀ ਦੇ ਦੇ ਮਕੂਲ ਜਿਹਾ ਰੇਡ ਕਰ ਲੈ ਬਹਿਸ ਕਰਾਂ ਦਾ ਮੈਂ ਨਾ ਮੈਂ ਚੌਕੀ ਕਿਸੇ ਨਾਲ ਬਹਿਸ ਕੀਤੀ ਨਾ ਮੈਨੂੰ ਕਰਨੀ ਆਉਂਦੀ ਹੈ ਇਹ ਤੁਹਾਨੂੰ ਉਹਨਾਂ ਉੱਕਾ ਸਸਤੇ ਰੇਟ ਤੇ 500 ਰੁਪਏ ਦੇ ਦੇਣੀ ਵੇਖੋ ਭਾਰੀ ਵੇਖੋ ਕਿੱਡੀ ਹੈ ਤੁਸੀਂ ਭਾਈ ਮੈਂ ਖੜੀ ਆ ਭਾਰੀ ਨਹੀਂ ਲੈਣੀ 60-70 ਕਿੱਲੇ ਅਸੀਂ ਵਾਹੀ ਕਰੀ ਦਈਏ ਭਾਈ ਤੁਸੀਂ ਨਿਕਲੋ ਬੀਬੀ ਤੁਹਾਨੂੰ ਲੈ ਲਿਆ ਸਮਾਨ ਚਲੋ ਜਾਓ ਇਹ ਗੱਲ ਭਾਈ ਆ ਪੈਸੇ ਨਹੀਂ ਲੈਣੇ ਇੰਨੀ ਲੈ ਆ ਸਮਾਨ ਆ ਸਮਾਨ ਦੇ ਰਹਿਣੀ ਆ ਤੁਹਾਨੂੰ ਨਿਕਲੋ ਵੀ ਚਲੋ ਪਹਿਲੀ ਦਫਾ ਦੁਕਾਨਦਾਰ ਦੇਖਿਆ ਮੈਂ ਵੀ ਕਿਹਾ ਚਲੋ ਆਵਾ ਬਾਜ਼ਾਰ ਨਹੀਂ ਜਾਣਾ ਪਏਗਾ ਉਸ ਤੋਂ ਪਹਿਲੇ ਇੱਕ ਤੇ ਵਾਵਾ ਮਕੂਲ ਜੀ ਦੁਕਾਨ ਲੱਗਦੀ ਵਾਵਾ ਨਾ ਦੁਕਾਨ ਮਕੂਲ ਸਾਡੀ ਸਾਡੇ ਰੇਟ ਠਾਕ ਦੇ ਥੋੜੇ ਨੇ ਸਭ ਤੋਂ ਸਸਤੇ ਨਾਲ ਨਵੀਂ ਦੁਕਾਨਦਾਰੀ ਸ਼ੁਰੂ ਕੀਤੀ ਮੈਂ ਕਿਹਾ ਚਲੋ ਭਾਈ ਇਹ ਦਾਤਰੀ ਮੈਂ 50 ਰੁਪਏ ਦੀ ਖੜਦੀ ਰਹੀ ਹਾਂ ਇਹ ਕਿਹੜੇ ਕਿਹੜੇ ਦੌਰ ਦੀਆਂ ਗੱਲਾਂ ਕਹਿ ਰਹੇ ਭਾਈ ਕਾਜ਼ੇ ਆਜ਼ਮ ਦੀ ਦੌਰ ਦੀਆਂ ਕਿਉਂ ਕਰਨੀਆਂ ਅੱਲਾ ਮਾਫੀ ਦੇ ਜਿਹੜੇ ਦੌਰ 'ਚ ਆਇਆ ਸੀ ਦੌਰ ਦੀਆਂ ਗੱਲਾਂ ਕਰਦੇ ਪਏ ਆ 50 ਰੁਪਏ ਦਾਤਰੀ ਅੱਜ ਤੋਂ 20 ਸਾਲ ਪਹਿਲਾਂ 50 ਰੁਪਏ ਦਾਤਰੀ ਨਹੀਂ ਆ ਭਾਈ 50 ਦੀ ਦਾਤਰੀ ਖੜਦੇ ਰਹੇ ਆ ਵੀ ਇੰਨੇ ਉਹਦੀ ਤਕਰੀਬਨ ਖੜੀਦੀ ਸੀਗਾ ਬਾਲਟੀ ਜਿਹੜੀ ਹੈ ਬੜੀ ਗੱਲ 150 ਦੀ ਲਾ ਲਓ ਤੁਹਾਡਾ ਸਾਡਾ ਸੌਦਾ ਨਹੀਂ ਬੰਨਣਾ ਜਿਹੜਾ ਕੋਈ 400 ਰੁਪਇਆ ਲੈਣਾ ਭਾਈ ਲੈ ਕੇ ਤੇ ਤੁਹਾਡਾ ਸਾਡਾ ਨਹੀਂ ਬੰਨਣਾ ਰੇਟ ਤੁਸੀਂ ਤੁਹਾਡੀ ਮਿਹਰਬਾਨੀ ਤੁਸੀਂ ਨਾ ਜਾਓ ਠੀਕ ਹੈ ਨਹੀਂ ਤੁਹਾਨੂੰ ਸਮਾਨ ਚਾਹੀਦਾ ਹੋਰ ਭਾਈ ਕੀ ਹੈ ਤੁਹਾਡੇ ਕੋਲ ਕੋਈ ਸ਼ੈ ਨਹੀਂ ਆ ਸਾਡੇ ਕੋਲ ਘੱਟ ਨਾ ਨਹੀਂ ਆ ਦੁਕਾਨ ਕਿਰਾਏ ਦੀ ਨਿਕਲੋ ਤੁਸੀਂ ਇੱਥੋਂ ਭਈਆ ਕੋਈ ਸ਼ੈ ਨਹੀਂ ਆ ਕੋਈ ਘੱਟ ਨਾ ਨਹੀਂ ਆ ਫੁੱਟਲਾਸ ਰੱਖੇ ਕੋਈ ਕੋਈ ਸ਼ੈ ਨਹੀਂ ਤੁਹਾਡੇ ਆ ਸਾਡੇ ਕੋਲ ਕੋਈ ਸ਼ੈ ਨਹੀਂ ਨਿਕਲੋ ਤੁਸੀਂ ਕਿੱਡਾ ਬਦਤਮੀਜ਼ ਭਾਈ ਹੈ ਤੂੰ ਘਰ ਬੈਠਾ ਦੁਕਾਨਦਾਰੀ
ਅੱਧਾ ਘੰਟਾ ਹੋ ਗਿਆ ਰੋਸੇ ਹੀ ਸਿਲਕ ਪਾਇਦਾ ਸਿਆਣੀ ਮੈਂ ਸਿੰਨ ਭਾਈ ਕਿੰਨੀ ਤੂੰ ਬਹਿਸ ਕੀਤੀ ਲੱਗਦਾ ਨਹੀਂ ਤੇਰਾ ਰੋਜ਼ਾ ਵੀ ਹੈ ਕੀ ਵੀ ਤੇਰੇ ਬੰਦੇ ਦੀ ਹੌਸਲਾ ਅਰੇ ਕਿਵੇਂ ਤੇਰੇ ਨਾਲ ਗੁਜ਼ਾਰਾ ਚੱਲਦਾ ਦੁਕਾਨ ਦੀ ਸੈਟਿੰਗ ਤੇ ਵੇਲਾ ਭਾਈ ਸਾਰਾ ਕੁਝ ਇੱਥੇ ਜਮਾ ਕੀਤਾ ਸੈਟਿੰਗ ਤੁਸੀਂ ਤੁਹਾਨੂੰ ਇੱਥੇ ਡਰਾਇੰਗ ਰੂਮ ਬਣਾਉਣਾ ਬੈੱਡਰੂਮ ਬਣਾਉਣਾ ਵੀ ਇੱਥੇ ਨਾ ਤਾਂ ਭਾਈ ਸਾਰਾ ਬਾਹਰ ਆਂਦਾ ਦੇਖ ਕੇ ਪਹਿਲੇ ਤੁਹਾਡੀ ਸੈਟਿੰਗ ਨਹੀਂ ਇੰਪ੍ਰੈਸ ਹੁੰਦਾ ਤੁਸੀਂ ਤਾਂ ਕੋਈ ਜ਼ਰੂਰਤ ਨਹੀਂ ਇੰਪ੍ਰੈਸ ਹੋਦੀ ਜਾਓ ਨਾ दातरी बाल्टी वगैरह चीजा लै लिया ने भाई ने साडे उहनां दी दुकान है इत्थों हर चीज दस्तियाब है भी लिया बड़े मुकूल जे रेट ते सानूं हर शै मिली इत्थों ते सानूं तुहानूं साडी कैसी वीडियो लगी तुसीं लाज़मी कमेंट करके दस्सना कोई हां बस अंजे साहब इक वड्डी दा कमेंट ना उहनां ने दुकान पा दित्ती आपणे पुत्तर नूं उत्थे ओह इत्थे कदी कदी मौजूद हुंदे ने ते नहर दे पुल दे उत्ते ना इनाम किला आजाद सिंह अलीपुर रोड दे उत्ते ये दुकान है ते जरूर इत्थे विजिट करे हार्डवेयर दे तकरीबन सारी चीजा जनाब बिल्कुल मातूर रेट ते जनाब इत्थों दस्तियाब ने ठीक है ते मां भी साडा पुत्तर जनाब इत्थे हुंदा ते उहनूं आके लाज़मी मिलो कदे कुछ चीज चाहीदी हो ते लाज़मी इत्थे आए ठीक है बड़ी मेहरबानी अस्सलाम वालेकुम अच्छा जी अच्छी वीडियो लैके फिर तुहाडे सामने हाजिर होवांगे सानूं दे इजाज़त रब्बा